हाँ जी, आ एक और वीडियो देख लो। आ सोफा जिहा इन्हां दी रखिया सी, इन्हां पार्ट पूट दित्ता ट्रेनिंग दे विच ते कोई गल नहीं गा। हुण आपां इन्हां दी घर लै आउणा इत्थे ते अपना कहंदा भी अंदर करो। हुण आपां वैसे छुट्टी हो गई आ, हुण हो गई छुट्टी, जाना है कहंदा लैके जाओ मैनूं अंदर। ते आ वेखो जी, हाँ काली ओ पुत्त, ओए पुत्त ठीक है, अपने बहुत सोहणे आ पुत्त ये। ਤੇ ਕਮਾਲ ਹੋ ਗਈ ਹੈ ਜੀ। ਥੈਂਕ ਯੂ ਜਿਨ੍ਹਾਂ ਨੇ ਮੈਨੂੰ ਦੱਸਿਆ। ਇੱਕ ਬਹੁਤ ਵਧੀਆ ਕਮੈਂਟ ਸੀ ਜਦੋਂ ਮੈਂ ਆਪਣਾ ਦਿਲ ਹੀ ਹਾਰ ਚੁੱਕਿਆ ਸੀ ਨਾ, ਬਹੁਤ ਉਹਨਾਂ ਨੇ ਮੈਨੂੰ ਦੱਸਿਆ ਵੀ ਕਿਵੇਂ ਟ੍ਰੇਨਡ ਕਰਨਾ। ਅਤੇ ਮੈਨੂੰ ਕਮੈਂਟ ਐਗਜ਼ੈਕਟ ਭੁੱਲ ਗਿਆ, ਪਰ ਮੈਨੂੰ ਨਾ ਟੈਗ ਕਰਕੇ ਵੀਡੀਓ ਬਣਾਊਂਗਾ। ਉਹ ਡਿਜ਼ਰਵ ਕਰਦੇ ਆ ਜਿਹੜੇ ਮੇਰੇ ਵੀਰ ਭੈਣ ਨੇ ਮੈਨੂੰ ਦੱਸਿਆ ਸੀ। ਤਾਂ ਦੇਖੋ ਜੀ, ਇੱਕ ਪਿਆਲੇ 'ਚ ਪਾਣੀ ਪੀ ਰਹੇ ਆ ਆਪਣੇ ਪੁੱਤ, ਠੀਕ ਹੈ। ਬਹੁਤ ਇਹਨਾਂ ਆ ਦੇਖੋ, ਇਹਨਾਂ ਦੀ ਬਹੁਤ ਬਣਦੀ ਆ ਅਤੇ ਹੋਪਫੁਲੀ ਇਹਨਾਂ ਨੂੰ ਕੋਈ ਨਾ ਕੋਈ ਅਡੋਪਟ ਕਰ ਲਏ। ਜੇ ਅਡੋਪਟ ਕਰ ਲਿਆ ਤਾਂ ਮੈਂ ਹੋਰ ਕੁੱਤਿਆਂ ਨੂੰ ਵੀ ਰੈਸਕਿਊ ਕਰੂੰਗਾ, ਕਿਉਂਕਿ ਮੈਂ ਇੱਥੇ ਜ਼ਿਆਦਿਆਂ ਦੀ ਨਹੀਂ ਟੇਕ ਕੇਅਰ ਕਰ ਸਕਦਾ। ਅਤੇ ਵੈਸੇ ਨਹੀਂ ਕੋਈ ਪ੍ਰੋਬਲਮ, ਫੂਡ ਵਗੈਰਾ ਵਾਧੂ ਆ, ਚੀਪ ਹੀ ਆ ਫੂਡ, ਅਤੇ ਗੱਲ ਇੱਥੇ ਜ਼ਿਆਦਾ ਸਾਂਭਣ ਦੀ ਹੋ ਜਾਂਦੀ ਆ। ਜੇ ਇਹਨਾਂ ਨੂੰ ਕਿਸੇ ਨੇ ਰੈਸਕਿਊ ਲੈ ਗਿਆ, ਅਡੋਪਟ ਕਰ ਲਿਆ, ਫਿਰ ਮੈਂ ਹੋਰ ਵੀ ਲਿਆਊਂਗਾ ਅਤੇ ਆਪਾਂ ਉਹਨਾਂ ਨੂੰ ਵੀ ਫਿਰ ਕਰਾਂਗੇ ਰੀਹੈਬ ਲਾ ਲਓ, ਜੋ ਮਰਜ਼ੀ ਲਾ ਲਓ, ਹੈ ਨਾ। ਵੀ ਉਹਨਾਂ ਨੂੰ ਟ੍ਰੇਨ ਕਰਾਂਗੇ, ਪੈਟ ਬਣਾਵਾਂਗੇ ਇਹਨਾਂ ਨੂੰ ਰੈਸਕਿਊ ਕਰਕੇ, ਅਤੇ ਡੌਗ ਟ੍ਰੇਨਿੰਗ ਚੱਲੂਗੀ। ਆ ਦੇਖੋ ਜੀ, ਕਮਾਲ ਹੋ ਗਈ ਜੀ, ਕਮਾਲ। ਥੈਂਕ ਯੂ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ। ਅਤੇ ਅੱਗੇ ਵੀ ਕਿਸੇ ਨੂੰ ਕੁੱਤਾ ਚਾਹੀਦਾ ਹੋਵੇ, ਪਲੀਜ਼ ਅਡੋਪਟ ਕਰ ਲਿਆ ਕਰੋ। ਅਡੋਪਟ ਕਰ ਸਕਦੇ ਆ ਤੁਸੀਂ। ਆ ਵਧੀਆ ਨਸਲ ਆ, ਮੈਂ ਡੀਟੇਲ ਪਾਊਂਗਾ ਇਹਨਾਂ ਦੀ, ਮੈਨੂੰ ਪਤਾ ਆ ਕਿਹੜੇ ਵੀ ਕੌਣ ਮਾਂ ਪਿਓ ਆ ਇਹਨਾਂ ਦਾ। ਵੈਸੇ ਮਿਕਸ ਆ, ਬਟ ਆ ਦੇਖੋ ਕਿੰਨੀ ਸੋਹਣੀ ਕੁੱਤੀ ਆ ਇਹ, ਠੀਕ ਆ। ਅਤੇ ਬਹੁਤ ਇਹਨੇ ਲਵੇਬਲ ਵੀ ਹੋ ਜਾਣਾ ਵਾ। ਘਰੇ ਚਲ ਗਈਆਂ, ਇਹਨਾਂ ਨੇ ਬਹੁਤ ਪਿਆਰ ਕਰਨਾ ਆ। ਇੱਥੇ ਥੋੜ੍ਹਾ ਜਿਹਾ ਅਜੇ ਵੀ ਫਰਕ ਆ, ਹੈ ਨਾ। ਅਤੇ ਚਲੋ ਥੈਂਕ ਯੂ ਜੀ ਤੁਹਾਡਾ। ਅਤੇ ਹੋਪਫੁਲੀ ਜੇ ਕਿਸੇ ਨੂੰ ਡੌਗ ਚਾਹੀਦਾ ਹੋਵੇ ਉਹਨੂੰ ਦੱਸ ਦਿਓ। ਇਹ ਵੱਡੇ ਤਾਂ ਹੋ ਗਏ ਆ, ਬਟ ਇਹ ਬਹੁਤ ਇਹਨਾਂ ਨੇ, ਇਹ ਹਾਈਲੀ ਟ੍ਰੇਨੇਬਲ ਡੌਗ ਆ, ਕਿਉਂਕਿ ਮਿਕਸ ਬਰੀਡ ਹੁੰਦੀ ਆ ਨਾ ਜਿਹੜੀ ਹਾਈਲੀ ਟ੍ਰੇਨਡ ਹੁੰਦੀ ਆ, ਟ੍ਰੇਨੇਬਲ ਹੁੰਦੀ ਆ, ਕਿਉਂਕਿ ਇਹਨਾਂ ਦੇ ਵਿੱਚ ਸਾਰੇ ਆ ਗਏ ਹੁੰਦੇ ਗੁਣ, ਵੀ ਮਿਕਸ ਗੁਣ ਆ ਜਾਂਦੇ ਸਾਰੇ, ਨਹੀਂ ਕਿਸੇ ਦਾ ਕੋਈ ਆ ਗਿਆ ਕਿਸੇ ਦਾ ਕੋਈ। ਸੋ ਹਾਈਲੀ ਟ੍ਰੇਨੇਬਲ ਆ, ਫੈਮਿਲੀ ਡੌਗ ਬਣ ਸਕਦੇ ਆ। ਥੈਂਕ ਯੂ ਜੀ।